स्वागत है। तुसी देख रहे हो एनएनआर न्यूज़ ते मैं हूं तुन हरदीप। क्या जाता कि नशा खत्म हो चुका है। एक नशा छुड़ा के जो लोग समैक या होर नशे के आदि से नौजवान उस तो बाद गोली दी जाती है। असीं कोधर के हस्पताल मौजूद हाँ। तुसी देख सकते हो कि लॉक लग्या होया है और जो व्यक्ति जो इंसान जो नौजवान इस नशे तो पीड़ित से गोली लैन आए और लैन के लगे कुछ दिहाड़ीदार भी साढ़े नाल। वीर जी काम की करते हो? मैं भाई रक्षा चला। रक्षा चलाने तो अज एक बज के 36 मिनट हो चुके हैं। मजबूरी मैं भी दवाई लैन आया सर। ये तो नौजवान आ कहते कि आते हैं पर जो इतने डॉक्टर साहब भी आ चुके हैं। हाँ जी डॉक्टर साहब सत श्रीकाल जी। सत श्रीकाल। देखो जी काफ़ी ज़्यादा जो आप कह सकते कि लोग गोली खाते से इतने मौजूद है पर तुसी लॉक ला के चल गए हो। एक कुछ दिहाड़ीदार भी है? नहीं नहीं सर लॉक ला के नहीं गए। साड़ी अंदर मीटिंग सी एसएमओ मैम ने बुलाया। मीटिंग सी पर लॉक लग गया। तुसी देख सकते हो तस्वीर एक बार दिखा दो। मैं कहूँगा कि लॉक जो लग गया तनखा लें दिहाड़ी बाजार बंद है 300 रुपया इन्हें तनखा जो दिहाड़ी मिलती होगी पर एक बार के 36 मिनट हो चुके हैं। परिवार का गुजारा कि चलाना कोई इतने डॉक्टर छड़ के जाना चाहिए असं कि नहीं समझते हो तुम? एक मिनट सर जवाब कोई नहीं है। कहते कि एक मिनट असं गल कर रहे हैं डॉक्टर साहब कुछ है कहते गल कर रहे हैं पर जवाब कोई नहीं है। आखिर मसला तो वही है कि दिहाड़ीदार बंदे है जेकर मजबूरी से जो सा सरकार हाँ जी रोटी का टाइम होता है उस टाइम अभी दवाई लैन आने रोटी टाइम ना चल दो बजे पहले मुड़ जाएंगे तो हम सामने रोटी भी नहीं खाधी पहले दवाई लैन आने अद्धा घंटा तो इतने लंघ गया की करेंगे इन्हें टाइम जी दो बजे का पूरा दो बजे टाइम इन्हों का मजबूरी है गोली खाने की पर लगातार तस्वीर अच्छे दिखा रहे हैं। तुम देख सकते हो कि एक लंबी लाइन लगी हुई अगे तक मैं लाइन दिखा देना तेन देख सकते हो आज लाइन लगी हुई है और अगे तक तुम देख सकते हो कि जो इतने गोली लैन ली जो इतने मुंडे आए थे जवान जा कोई भी जो इस नशे दे आदि है ये तस्वीर है हस्पताल के बाहर की तस्वीर है ये सारे लैन आया। हाँ जी वीर जी तुम भी गोली खाने आए हो? नहीं नहीं भाई। अच्छा तुम खाने होर की कम आए? मैं वो मुंडा आया हुआ वो अंदर लाइन च लगा हुआ है गोली लैन आए सो कि लाइन च लगे हुआ। हाँ जी बिल्कुल जी कहते मैं नहीं खाता पर जो मुंडा अंदर खाने आए सो लाइन के लगे हुआ ये तुम देख सकते हो लगातार तस्वीर दिखा सकते हैं पर हुण लॉक खुल चुके है जो तो साड़ी इतने टीम पहुंची और पहुंचने तो बाद हुण लॉक खुल चुके है और गोली हुण शुरू हो गई। फिर जी कितना गोली मिलनी शुरू हो गई? हाँ जी हल देखो जी मैडम आए नहीं जो मैडम आए नहीं फिलहाल जो
ਲੌਕ ਖੁੱਲ ਚੁੱਕਿਆ ਪਰ ਕਹਿੰਦੇ ਕਿ ਜੋ ਮੈਡਮ ਗੋਲੀ ਦਿੰਦੇ ਅਜੇ ਤੱਕ ਕੋਈ ਇੱਥੇ ਨਹੀਂ ਆਏ ਲਗਾਤਾਰ ਮੌਜੂਦ ਆਪਾਂ ਇੱਥੇ ਰਹਾਂਗੇ ਹਾਂਜੀ ਹਾਂਜੀ ਵੀਰ ਜੀ ਇੱਕ ਰਿਕੁਐਸਟ ਹੋ ਰਿਹਾ ਜੀ ਸਾਨੂੰ ਦਵਾਈ ਇਕੱਠੀ ਦੇ ਦਿਆ ਕਰਨ ਸਮਾਂ ਕਿ ਅਸੀਂ ਕੰਮ ਕਰ ਆਪਣਾ ਕਰ ਸਕੀਏ ਰੋਜ਼ ਹੁਣ ਔਖਾ ਨਾ ਬੰਦਾ ਕੰਮ ਵਾਲਾ ਰਹਿੰਦਾ ਪਹਿਲਾਂ ਇੱਥੇ ਆਵੇ ਤੇ ਬੰਦਾ ਫਿਰ ਕੰਮ ਵੀ ਨਹੀਂ ਹੁੰਦਾ तस्वीर जो लाइव तस्वीर सामने दिखा रहे हैं जवाना का कहना सी कि जेकर सानू कट्ठी मेडिसिन कट्ठी दवाई मिल जाए तो रोज इत्थे लैण दे विच लगना नहीं पऊगा पर जो साडी सरकार है जो साडी गवर्नमेंट है वह कहिंदी कि हर रोज़ एक गोली देवांगे चाहे डेढ़ वजन चाहे दो वजन दिहाड़ी मिले चाहे ना मिले पर यह लगातार इस तरह ही चलेगा दवाई कट्ठी मिल जाए ना हफ्ते की दवाई कट्ठी फिर सब तो वधिया ठीक होगा किदां दिहाड़ीदार बंदे आ ना परेशान हुंदे आ किदां हफ्ते की दवाई सानू कट्ठी मिल गई साडा भी फायदा नाले इन्हां दा भी फायदा राशन दस बज जाते थे दस बज जाते दस बज के बाद दिहाड़ी कोई रखता नहीं बड़ी अहम गल साडी सरकार कहिंदी कि नशा तो खत्म करता नशा है ही नहीं कि मानते हो कि नशा खत्म हो गया नहीं नशा तो है जी नशा तो वाधू है जी नशा खत्म हो गया होना ही नहीं होया ही नहीं ਇਹ ਸਰਕਾਰਾਂ ਝੂਠੀਆਂ ਤੁਸੀਂ ਜੋ ਨਸ਼ਾ ਕਰਦੇ ਇਸ ਤੋਂ ਪਹਿਲਾਂ ਕਿਹੜੇ ਨਸ਼ੇ ਦੇ ਤੁਸੀਂ ਆਦੀ ਸੀ ਡੋਡਿਆਂ ਦੇ ਡੋਡੇ ਨੇ ਆਦੀ ਸੀ ਜੇਕਰ ਸਰਕਾਰ ਇੱਕ ਤਾਂ ਡੋਡੇ ਬੈਨ ਕੀਤੇ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ ਜੇਕਰ ਖਾਣ ਨੂੰ ਦਿੱਤੇ ਜਾਂਦੇ ਆ ਤਾਂ ਕੀ ਸਹੀ ਰਹੂਗਾ ਸਹੀ ਰਹੂਗੇ ਡੋਡੇ ਸਹੀ ਰਹੂਗੇ ਜੀ ਆ ਗੋਲੀ ਤੋਂ ਵੀ ਵਧੀਆ ਖੋੜ ਆ ਗੋਲੀ ਵੀ ਜੇ ਡੋਡਿਆਂ ਦੀ ਖੇਤੀ ਸ਼ੁਰੂ ਹੋ ਜਾਵੇ ਤਾਂ ਵਧੀਆ ਰਹੂਗਾ ਜੀ ਤੁਸੀਂ ਕਿਹੜੇ ਨਸ਼ੇ ਦੇ ਆਦੀ ਸੀ ਇਹ ਦਵਾਈ ਇਸ ਤੋਂ ਪਹਿਲਾਂ ਕਿਹੜੇ ਨਸ਼ੇ ਦੇ ਆਪਣੇ ਸਮਾਨ ਲਾਉਂਦਾ ਹੀ ਚਿੱਟਾ ਹੀ ਸਮਾਨ ਚਿੱਟਾ ਜਨ ਕੇ ਲਾਉਂਦੇ ਸੀਗੇ ਤੇ ਚਿੱਟੇ ਤੇ ਗੋਲੀ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਇਹਨਾਂ ਤੋੜ ਨਹੀਂ ਲੱਗਦੀ ਭਾਰੀ ਦਾ ਗੋਲੀ ਦਾ ਨੁਕਸਾਨ ਆ ਕਿਡਨੀਆਂ ਨੂੰ ਖਰਾਬ ਆ ਖਰਾਬ ਕਰਦੀਆਂ ਮੁੰਡੇ ਦਾ ਨੁਕਸਾਨ ਵੀ ਹੋਇਆ ਕਦੇ ਹੋਇਆ ਬਹੁਤ ਮੁੰਡਿਆਂ ਦਾ ਇਹਦਾ ਨੁਕਸਾਨ ਆ ਪਰ ਹੁਣ ਕੀ ਕਰੀਏ ਤੋੜ ਲੱਗ ਮਜਬੂਰੀ ਬਣ ਚੁੱਕੀ ਹੈ ਮਜਬੂਰੀ ਬਣ ਚੁੱਕੀ ਹੈ ਇਹ ਦਵਾਈ ਸਰਕਾਰ ਸਾਬਕਾ ਮੁੱਖ ਮੰਤਰੀ ਕੈਪਟਨ ਕਹਿੰਦਾ ਕਿ ਨਸ਼ੇ ਦਾ ਲੱਕ ਤੋੜਤਾ ਕਿ ਲੱਗਦਾ ਨਸ਼ਾ ਖਤਮ ਹੋ ਗਿਆ ਨਹੀਂ ਕੁਝ ਨਹੀਂ ਸਾਰਾ ਕੁਝ ਹੀ ਮਿਲਦਾ ਹੈ ਸਾਰਾ ਕੁਝ ਮਿਲਦਾ ਹੈ ਕੈਪਟਨ ਗੜਕੇ ਦੀ ਸੌਂ ਖਾ ਕੇ ਜੀ ਝੂਠਾ ਆ ਉਹ ਬੰਦਾ ਉਹ ਨਹੀਂ ਸਹੀ ਸਾਰਾ ਕੁਝ ਮਿਲਦਾ ਜੀ ਸਾਰਾ ਕੁਝ ਇਹ ਤੋਂ ਲਾ ਕੇ ਜੱਡ ਤੱਕ ਡੋਡਾ ਚਿੱਟਾ ਜੋ ਮਰਜ਼ੀ ਲੈ ਮਿਲਦਾ ਸਾਰਾ ਆ ਗਿਆ ਇਹ ਜ਼ਿਆਦਾ ਘੱਟ ਮਿਲਦਾ ਉਹ ਸਾਰਾ ਆ ਗਿਆ ਜੀ ਕਹਿੰਦੇ ਕਿ ਸਾਰਾ ਆ ਗਿਆ ਅੰਦਰ ਆਪਾਂ ਗੱਲਬਾਤ ਕਰ ਲੈਨੇ ਆ ਕਹਿੰਦੇ ਸਾਰਾ ਆ ਗਿਆ ਡਾਕਟਰ ਸਾਹਿਬ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਸਰ ਅਸੀਂ ਜਦੋਂ ਇੱਥੇ ਪਹੁੰਚੇ ਸੀ ਤਾਂ ਲੌਕ ਲੱਗੇ ਸੀ ਤਕਰੀਬਨ ਮੁੰਡੇ 60-65 ਮੁੰਡੇ ਸੀ ਕੁਛ ਚੱਲ ਗਿਆ ਡੇਢ ਦੋ ਵੱਜ ਚੁੱਕੇ ਆ ਇਹ ਦਿਹਾੜੀ ਤੇ ਕਦੋਂ ਜਾਣਗੇ ਦੱਸੋ ਇਹ ਸਰ ਇਦਾਂ ਵਾ ਕਿ ਹੁਣੇ ਅਰਜੈਂਟ ਮੈਡਮ ਨੇ ਮੀਟਿੰਗ ਬੁਲਾਈ ਸੀ ਕੋਵਿਡ-19 ਦੇ ਦੌਰਾਨ ਜਿਹੜੀ ਹੋਈ ਸੀ ਨਾ ਆਪਣੇ ਪੈਂਡੈਮਿਕ ਦੇ ਚੱਕਰਾਂ 'ਚ ਬਹੁਤ ਵੈਕਸੀਨੇਸ਼ਨ ਦੇ ਚੱਕਰਾਂ 'ਚ ਮੈਮ ਨੇ ਇੰਸਟੈਂਟਲੀ ਬੁਲਾਏ ਸੀਗੇ ਅਸੀਂ ਸਾਰੇ ਸਿੱਧੇ ਉੱਥੋਂ ਆਏ ਇਵਨ ਮੈਂ ਆਪ ਦੀ ਗੱਡੀ ਲੈ ਕੇ ਮੈਡੀਸਨ ਮੁੱਕ ਗਈ ਸੀ ਮੈਂ ਇਵਨ ਜਲੰਧਰੋਂ ਮੈਡੀਸਨ ਵੀ ਲੈ ਕੇ ਆਇਆ ਅਤੇ ਬਾਅਦ 'ਚ ਮੀਟਿੰਗ ਵੀ ਅਟੈਂਡ ਕੀਤੀ ਅਤੇ ਇੱਦਾਂ ਅਸੀਂ 15-20 ਮਿੰਟ ਪਹਿਲਾਂ ਹੀ ਗਏ ਸੀਗੇ ਮਤਲਬ ਕੋਈ ਜ਼ਿਆਦਾ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਅਸੀਂ ਵੀ ਤਨਖਾਹ ਲੈਂਦੇ ਹਾਂ ਤਨਖਾਹ ਤੁਸੀਂ ਵੀ ਲੈਂਦੇ ਹੋ ਉਸ ਤਨਖਾਹ ਦੇ ਨਾਲ ਆਪਣੇ ਘਰ ਚੱਲਦੇ ਆ ਪਰ 2 ਵੱਜ ਕੇ ਮਕਸਦ ਕਿ ਇਹਨਾਂ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਇਹ ਦਿਹਾੜੀ ਤੇ ਕਦੋਂ ਜਾਣਗੇ ਸਰ ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਸਿਰਫ 15 ਮਿੰਟ ਵਾਸਤੇ ਅਰਜੈਂਟ ਮੀਟਿੰਗ ਦੇਖੋ ਇੱਕ ਪਾਸੇ ਐਮਰਜੈਂਸੀ ਦੀ ਗੱਲ ਚੱਲਦੀ ਹੈ 20 ਮਿੰਟ ਇੱਥੇ ਸਾਨੂੰ ਹੋ ਚੁੱਕਿਆ ਹੈ ਸਰ ਮੈਂ ਤੁਹਾਨੂੰ ਉਹੀ ਕਹਿਣਾ ਨਾ ਜਿੱਥੇ ਐਮਰਜੈਂਸੀ ਉੱਥੇ ਐਮਰਜੈਂਸੀ 'ਚ ਨਹੀਂ ਹੋਣ ਦੇ ਕਾਰਨ ਉੱਥੇ ਮੀਟਿੰਗ ਸੱਦੀ ਗਈ ਸੀ ਕਿ ਤੁਸੀਂ ਐਕਸਟਰਾ ਡਿਊਟੀ ਕਰਨੀ ਇੰਸਟੈਂਟ ਸਾਨੂੰ ਕਰਨਾ ਪਿਆ ਤੇ ਸਾਨੂੰ ਮੇਨ ਐਮਰਜੈਂਸੀ ਦੇ ਚੱਕਰਾਂ 'ਚ ਉੱਥੇ ਜਾਣਾ ਇਸ ਗੱਲ ਦਾ ਸਹਿਮਤ ਹੋਣਾ ਕਿ ਦੇਖੋ ਬੱਕੜੇ ਕਿੰਨੇ ਜਵਾਨ ਨੌਜਵਾਨ ਆ ਕੁਛ ਪਿੱਛੇ ਬਜ਼ੁਰਗ ਵੀ ਸੀ ਲੈਣ ਦੇ ਵਿੱਚ ਲੈਣ ਵਿੱਚ ਲੱਗੇ ਹੋਇਆ ਉਹਨਾਂ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਸਰ ਇਦਾਂ ਕਦੀ ਵੀ ਨਹੀਂ ਹੋਇਆ ਇਹ ਸਰ ਮੀਟਿੰਗ ਦੇ ਕਰਕੇ ਸਾਡੇ ਕੋਲ ਇੱਥੇ ਦਵਾਈ ਵੀ ਹੈ ਨਹੀਂ ਸੀ ਮੈਂ ਆਪ ਜਲੰਧਰ ਜਾ ਕੇ ਹੁਣੇ ਮੈਡੀਸਿਨ ਲੈ ਕੇ ਹੁਣ ਸ਼ੁਰੂ ਕਰਾਂਗੇ ਸ਼ੁਰੂ ਹੋ ਗਈ ਆ ਦੇਖੋ ਜੀ ਆ ਗਈ ਬਸ ਆ ਗਏ ਤੁਹਾਡੇ ਸਾਹਮਣੇ ਆਇਆ ਨਹੀਂ ਸ਼ੁਰੂ ਹੀ ਆ ਬਸ ਬਿਲਕੁਲ ਜੀ ਇਹ ਡਾਕਟਰ ਸਾਹਿਬ ਕਹਿੰਦੇ ਕਿ ਕੁਛ ਅਰਜੈਂਟ ਕੰਮ ਸੀ ਪਰ ਉਸ ਤੋਂ ਬਾਅਦ ਇਹ ਦਵਾਈ ਮੈਡੀਸਨ ਸਰ ਜਦੋਂ ਸਾਡੀ ਟੀਮ ਪਹੁੰਚੀ ਤਾਂ ਲੌਕ ਲੱਗਿਆ ਉਸ ਜਗ੍ਹਾ ਕਹਿੰਦੇ ਕਿ ਹੁਣ ਜੋ ਮੈਡੀਸਨ ਮਿਲਣੀ ਸ਼ੁਰੂ ਹੋ ਚੁੱਕੀ ਹੈ ਤਸਵੀਰ ਅਸੀਂ ਦਿਖਾ ਦਿੰਦੇ ਕਹਿੰਦੇ ਕਿ ਮੈਡੀਸਨ ਮਿਲਣੀ ਸ਼ੁਰੂ ਹੋ ਚੁੱਕੀ ਆ ਪਰ ਗੱਲ ਤਾਂ ਉਹੀ ਹੈ ਕਿ ਜੇਕਰ ਇਹ ਲੈਣਾਂ ਦੇ ਵਿੱਚ ਲੱਗੇ ਰਹਿਣਗੇ ਦੋ ਘੰਟਾ ਲੱਗੇ ਰਹਿੰਦੇ ਆ ਤਾਂ ਇਹਨਾਂ ਦੀ ਦਿਹਾੜੀ ਲੇਟ ਹੋ ਜਾਂਦੀ ਹੈ ਹੁਣ ਇਹ ਮੈਡੀਸਨ ਮਿਲਣੀ ਸ਼ੁਰੂ ਹੋ ਚੁੱਕੀ ਹੈ ਤੁਸੀਂ ਦੇਖ ਸਕਦੇ ਹੋ ਇਸ ਕਾਪੀ 'ਤੇ ਜੋ ਮੈਡੀਸਨ ਮਿਲਦੀ ਹੈ ਦਿਖਾਓ ਵੀਰ ਜੀ ਆਪਣੀ ਰਸ਼ ਕਾਫੀ ਜ਼ਿਆਦਾ ਪਰ ਮਕਸਦ ਜੋ ਮੈਂ ਵਾਰ ਵਾਰ ਕਹਿ ਰਿਹਾ ਕਿ ਹੁਣ ਸ਼ੁਰੂ ਹੋ ਗਿਆ ਵੀਰ ਜੀ ਹਾਂਜੀ ਸ਼ੁਰੂ ਹੋ ਗਿਆ ਜੀ ਹੁਣ ਮੈਡਮ ਆ ਗਏ ਹਾਂਜੀ ਹੋ ਗਈ ਸ਼ੁਰੂ ਜੀ ਪਰ ਬੱਚੇ ਛੋਟੇ ਕੋਲੇ ਦੇ ਦਿੰਦੇ ਆ ਜਿਹੜੇ ਵੱਡਿਆਂ ਕੋਲ ਲੱਗੀਆਂ ਵੱਡਿਆਂ ਦੇ ਦਿੰਦੇ ਕਈ ਛੋਟੇ ਬੱਚੇ ਦੇ ਦਿੰਦੇ ਆ ਠੀਕ ਆ ਜਿੱਦਾਂ ਆਪਣੀ ਮਰਜ਼ੀ ਨਾਲ ਛੋਟੇ ਕੋਲੇ ਦੇ ਵਿੱਚ ਵੱਡਿਆਂ ਦਿੰਦੇ ਆ ਮੈਡੀਸਨ ਵੀ ਦੋ ਤਰ੍ਹਾਂ ਦੀ ਮਿਲਦੀ ਹੈ ਦੋ ਤਰ੍ਹਾਂ ਦੀ ਛੋਟੀ ਹੁੰਦੀ ਇੱਕ ਵੱਡੀ ਹੁੰਦੀ ਆ ਠੀਕ ਆ ਤੇ ਉਹ ਵੱਡੀ ਦੀ ਛੋਟੀ ਦੇ ਫਰਕ ਕੀ ਹੈ ਜਿਨ੍ਹਾਂ ਵੱਡੀਆਂ ਲੱਗੀਆਂ ਉਹਨਾਂ ਵੱਡੀਆਂ ਮਿਲਦੀਆਂ ਜਾਂ ਛੋਟੀ ਲੱਗੀਆਂ ਉਹ ਛੋਟੀਆਂ ਮਿਲਦੀਆਂ ਅਲੱਗ ਅਲੱਗ ਦੋ ਤਰ੍ਹਾਂ ਦੀ ਮਿਲਦੀ ਆ ਹਾਂਜੀ ਹਾਂਜੀ ਹੁਣ ਜੇ ਕਿਸੇ ਤੁਹਾਡੀ ਵੱਡੀ ਆ ਤੁਹਾਨੂੰ ਛੋਟੀਆਂ ਵਿੱਚ ਦੇ ਜਾਂਦੇ ਆ
ਬਿਲਕੁਲ ਜੀ ਨਕੋਦਰ ਸਿਵਲ ਹਸਪਤਾਲ ਵਿੱਚ ਮੌਜੂਦ ਹੈ। ਇੱਕ ਹੋਰ ਜਵਾਨ ਗੱਲ ਕਰਨੀ ਚਾਹੁੰਦਾ ਹਾਂ, ਮੇਰੇ ਕੀ ਕਹਿਣਾ ਚਾਹੁੰਗੇ ਤੁਸੀਂ? ਜੇ ਡੋਡਿਆਂ ਦੀ ਖੇਤੀ ਸ਼ੁਰੂ ਹੋ ਜਾਵੇ ਨਾ ਤੇ ਸਾਡੀਆਂ ਇਹ ਅਸੀਂ ਕਿੰਨੀ ਕੁ ਦੇਰ ਖਾਵਾਂਗੇ? ਇਹ ਛੁੱਟੇ ਤਾਂ ਨਹੀਂ, ਜਦੋਂ ਬੁੱਢੇ ਵੀ ਹੋ ਗਏ ਤਾਂ ਅਸੀਂ ਖੁੰਡੀਆਂ ਲੈ ਕੇ ਆਇਆ ਕਰਾਂਗੇ ਇੱਥੇ, ਕਿਉਂਕਿ ਆਦੀ ਹੋ ਗਏ ਅਸੀਂ ਇਹਦੇ। ਸਵੇਰੇ ਤਿੰਨਾਂ ਦਿਨਾਂ ਦੀ ਮੜੀ, ਹੁਣ ਕਰਤੀ ਦੋ ਦਿਨ ਦੀ, ਸਵੇਰੇ ਤਿੰਨ ਦਿਨ ਦੀ ਮੜੀ ਆ, ਹੁਣ ਦੁਪਹਿਰੋਂ ਬਾਅਦ ਕਰਤੀ ਦੋ ਦਿਨ ਦੀ। ਡੋਡਿਆਂ ਦੇ ਠੇਕੇ ਖੁੱਲ ਗਏ, ਸਭ ਚਿੱਟੇ ਨੂੰ ਵੀ ਕੋਈ ਮੂੰਹ ਨਾ ਕਰੂ, ਗੋਲੀਆਂ ਨੂੰ ਨਾ ਕੋਈ ਮੂੰਹ ਕਰੂਗਾ, ਕਿਉਂ ਇਹ ਛਾਹੀ ਨਾ ਛਾਇਆ ਡੋਡੇ।